अस्सलाम वालेकुम दोस्तों, आप देख रहे हैं एतमाद टीवी और मैं हूं आपका दोस्त मंजूर अहमद। दोस्तों की खिदमत में हाजिर हुए हैं भाई मजहर अली भाई का नाम में रहायश आबादी खुंगरा तहसील तांदलियांवाला जिला फैसलाबाद। फैसलाबाद तो तांदलियांवाला, तांदलियांवाला तो रहमे शाह कंजवानी रोड गंडासला चौक, चौक चौक तो सड़िया पुल की साइड पर कार है कारपट रोड, तकरीबन तांदलियां वाले तो 20 तो 25 किलोमीटर है अगे बेदिया चौक तो नाल आबादी खुंगरा। भाई मजर दी माशाल्लाह हफ्ते दे विच वीडियो लगती दो दिन की, एक सोमवार की और एक जुमातुल मुबारक की। पिछली वीडियो सोमवार की लगी थी, जानवर वो दिखाए सन पांच और जिते जिते सेल होने इंशाल्लाह भाई मजर अपने बकौल दस दिन। अज जुमातुल मुबारक का दिन है, तारीख है 24 जून 6वां महीना 2022। भाई मजर की वीडियो लगा रहे हैं, जानवर अज अपने को हैं पांच सन, एक जानवर विच्चों भेज रहे हैं बल्कि दो जानवर, एक वच्छी है साहीवाल नसल की, वह तो एक जोटी माशाल्लाह सूई हुई, साढ़े बड़े ही प्यारे अजीज दोस्त और भाई हैं और साढ़े वास्ते अलहमदुल्ला बादशाह इज्जत हैं। हाजी आरफ साहब अपना मंडी बहाउद्दीन फालिया तो खुद सऊदी अरब होंगे, उन्होंने पैसे तो काफ़ी दिनों के आए हैं, जानवर एक उन्होंने वास्ते पसंद किया लेकिन वो अलहमदुल्ला साढ़े अपने घर के जानवर जाना साड़ी समझ नहीं आया, वो फिर दूसरा उन्होंने जोटी दी है। अल्लाह पाके उन्होंने नसीबत करें, इंशाल्लाह रवाना करेंगे। बाकी तमाम दोस्तों अगर रिक्वेस्ट भी है और दुआ भी है कि या अल्लाह पाक इस नेक महीने नेक दिन और जुमातुल मुबारक के सदके अल्लाह पाक तमाम मुसलमानों दी परेशानियां दुख तकलीफ और मुसीबत दूर फरमाओ। एक दूसरे वास्ते दुआ करनी चाहिए, अल्लाह पाक किसी भी नेक रूह की दुआ कबूल करे और अल्लाह पाक किसी भी मुसलमान के दुख मुबतला जरा उन्होंने परेशानियां दूर फरमाए, खसूसन उन दोस्तों के वास्ते जेडे अपने इस मुल्क पाकिस्तान तो किसी भी मुल्क बाहर हैं। अल्लाह पाक उन्होंने रिज़्क़े हलाल बरकत पाए, हसदियाँ वसदियाँ तो खुश आबाद रखे। बाकी उम्मीद करने इंशाल्लाह दोस्तों वीडियो पसंद भी हो सी, हर वीडियो के जानवर माशाल्लाह 7-8-10 जानवर होंगे और हर हफ्ते के माशाल्लाह 15 तो 20 जानवर भाई मजर सेल कर रहे हैं। अगे माशाल्लाह कुरबानी ईद उल अज़हा का सीजन है, कट्टे बच्छे और बकरे ये भी मौजूद हैं, कई दोस्तों भेजे भी हैं पिछले दिनों चार कट्टे जिदे में 3 बच्छे और 10 बकरे। ये डेरा इस्माइल खान तो अपना भाई सन, नाम उन्होंने गफूर साहब या गलबन इस तरह उन्होंने भिजवाए हैं। अज बहरहाल मुद्दे चार जानवर हैं अपना, चार मझा हैं सून वाली सूई चार ही भाई मतलब ਮੱਝਾਂ 5 ਸੀ 2 ਸੇਲ ਹੋ ਗਈਆਂ ਕਾਰਫ ਸਾਹਿਬ ਲੈ ਲਈ ਹੈ, ਉਹਨਾਂ ਤੇ ਛੜੀ ਇੱਕ ਮੱਝ ਹੋਰ ਗੁਜਰਾਤ ਹੀ ਸੇਲ ਹੋ ਗਈ। ਠੀਕ ਹੈ ਠੀਕ ਹੋ ਗਿਆ, ਤੇ ਬਕਾਇਆ 3 ਮੱਝਾਂ ਦੀ ਵੀਡੀਓ ਲਗਾਉਣੀ ਹੈ। ਤਿੰਨਾਂ ਦੀ ਉਹ ਲਗਾਉਣੀ ਹੈ ਜੀ, ਤਿੰਨਾਂ ਮੱਝਾਂ ਦੀ ਵੀਡੀਓ। ਤਿੰਨਾਂ ਮੱਝਾਂ ਦੀ ਵੀਡੀਓ ਲਗਾ ਰਹੇ ਹਾਂ ਤੇ ਨਾਲੇ ਇੱਕ ਬੱਕਰਾ ਦੋਸਤਾਂ ਨੂੰ ਸ਼ੌਕ ਵਾਸਤੇ ਉਹ ਵੀ ਦਿਖਾ ਦਿੰਦੇ ਆ, ਈਦ ਵਾਸਤੇ ਕੁਝ ਜਾਨਵਰ ਚਾਹੀਦਾ ਹੋਵੇ ਤੇ ਉਹ ਵੀ ਰਾਬਤਾ ਕਰ ਸਕਦੇ ਨੇ। ਬਾਕੀ ਨੰਬਰ ਹੈ 0341484596, ਵਟਸਐਪ ਤੇ ਲੋਕਲ ਨੰਬਰ ਹੈ, ਉੱਪਰ ਵੀ ਲੱਗਿਆ ਹੋਗਾ। ਮਜ਼ਰ ਭਾਈ ਆਪਣਾ ਨੰਬਰ ਵੀ ਦੱਸ ਦੇਵੋ ਤੇ ਜਿਹੜੇ ਦੋਸਤਾਂ ਨੇ ਪਿਛਲੇ ਜਾਨਵਰ ਖਰੀਦਣ ਉਹਨਾਂ ਦਾ ਵੀ ਜ਼ਿਕਰ ਕਰ ਦੇਵੋ ਜੀ। ਮਨਜ਼ੂਰ ਜੀ ਨੰਬਰ 0341484596 ਵਟਸਐਪ ਹੈ ਲੋਕਲ ਨੰਬਰ ਹੈ। ਪਿਛਲੇ ਭਾਈ ਮਨਜ਼ੂਰ ਜਾਨਵਰ ਚਾਹੇ ਸੀ 5 ਜੀ, ਇੱਕ ਝੋਟੀ ਗਈ ਗੁਜਰਾਤ ਭਾਈ ਉਹਨਾਂ ਤੁਹਾਡਾ ਰਾਬਤਾ ਸ਼ਬਦ ਕੀਤਾ ਸੀ ਤੁਹਾਡੇ ਤਰਫੋਂ ਆਏ ਸੀਗੇ, ਇੱਕ ਝੋਟੀ ਗਈ ਹੈ ਬਿਜਕੋਟ ਦੇ ਕੋਲ ਠੀਕ ਹੈ, ਫੈਸਲਾ ਜ਼ਿਲ੍ਹਾ ਫੈਸਲਾਬਾਦ 'ਚ ਠੀਕ ਹੀ ਸਮਝ, ਇੱਕ ਝੋਟੀ ਲਾਹੌਰ ਬਿਆਨਾ ਦਾ ਹੋ ਗਿਆ ਜਾਂ ਟੁਕਨ ਹੋ ਗਿਆ ਹੋਇਆ, ਅੱਜ ਕੱਲ੍ਹ ਜਿਹੜਾ ਪੈਸੇ ਕਰਾ ਕੇ ਉਹ ਵੀ ਜਿਹੜੀ ਵੱਡੀ ਝੋਟੀ ਦਿਖਾਈ ਸੀ ਦੋਨ ਦੀ ਝੋਟੀ ਉਹ ਭਾਈ ਲਾਹੌਰ ਤੋਂ ਉਹਨਾਂ ਝੋਟੀ ਲੈ ਲਈ ਠੀਕ ਹੈ। ਉਸ ਤੋਂ ਬਾਅਦ ਦੋ ਜਾਨਵਰ ਗਏ ਆ ਮੰਡੀ ਬਹਾਵਲ ਦੀ ਜੀ, ਠੀਕ ਹੈ ਬਕਾਇਆ 5 ਦੇ 5 ਜਾਨਵਰ ਪੂਰੇ ਹੋ ਗਏ, ਐਸੇ ਮੱਝਾਂ ਸੀਗੀਆਂ ਕਾਫੀ ਸੀਗੀਆਂ, ਸੁਪਰੀ ਮੱਝਾਂ 3-4 ਸੇਲ ਹੋ ਗਈਆਂ, ਬਕਾਇਆ ਮਾਸ਼ਾਅੱਲਾ ਜੀ ਭਰਾ ਹੁਣ ਤੋਹਫੇ ਵਿਖਾਉਣੇ ਆ ਤੇ ਰਹਿ ਗਈਆਂ ਅੱਲਾ ਦੇ ਹੁਕਮ ਨਾਲ ਸਿਰੇ ਦੀਆਂ ਮੱਝਾਂ, ਜਿਹੜੇ ਭਰਾ ਤੋਹਫੇ ਚਾਹੁੰਦੇ ਹੋ ਇਨਸ਼ਾਅੱਲਾ ਭਰਾ ਨੂੰ ਖਾਸਾ ਜੀ। ਠੀਕ ਹੈ ਲੈ ਆਓ ਜਾਨਵਰ ਅੱਲਾ ਜੀ, ਪਹਿਲੇ ਨੰਬਰ ਤੇ ਜਾਨਵਰ ਦਿਖਾ ਰਹੇ ਆ ਐ ਮਨਦੂਰ, ਅੱਲਾ ਕਰੇ ਖੈਰ ਜੀ, ਖੈਰ ਨਹੀਂ ਹੈ ਠੀਕ ਹੋ ਗਿਆ ਮਾਸ਼ਾਅੱਲਾ, ਜਾਨਵਰ ਨੂੰ ਥੱਲੇ ਨਾ ਵਗਾ ਜਾਣਾ
ਤੇ ਜੇ ਵਾਕੇ ਹਾਥੀ ਨਾਜ ਹੋਣ ਗੱਲ ਕਰਿਓ ਲੱਗੀ ਸਮਝ ਮੱਝ ਪੂਰੇ ਜੇਕਰ 13-14 ਦਿਨ ਮੱਝ ਜਾਵੇ ਸੂ ਲੱਗੀ ਸਮਝ ਮੇਰੇ ਕੋਲ ਸੂ ਜਾਵੇ ਜਾਂ ਕਿਸੇ ਦੇ ਘਰ ਜਾ ਕੇ ਵੀ ਸੂ ਜਾਵੇ ਮੈਂ ਇੱਕ ਖੋਟਾ ਰੁਪਈਆ ਲੈਣਾ ਨਜ਼ਰ ਦੋਸਤ ਦੇਖ ਰਹੇ ਆ ਪਰ ਅਖ ਮਾਸ਼ਾਅੱਲਾ ਦੋਸਤ ਖੁਦ ਕਰ ਲੈਣਗੇ ਡਿਟੇਲ ਇਸ ਤਰ੍ਹਾਂ ਕਿ ਦੂਜਾ ਵਾਰਾ ਸੁਣਾ ਬਕਾਇਆ ਭਾਈ ਮਨਜ਼ੂਰ ਜੀ ਇਹਨੂੰ ਕਹਿੰਦੇ ਸਾਦਾ ਡੋਡਾ ਥਣ ਵਿਖਾਓ ਜੇ ਲਾਟੂ ਵਾਲਾ ਕਲੀਆਂ ਵਰਗਾ ਥਣ ਨਹੀਂ ਲੱਗਾ ਤੇ ਫਿਰ ਗੱਲ ਕਰੋ ਲੱਗੀ ਸਮਝ ਤੇ ਦਿਨ ਲੈਂਦੇ ਹੀ ਆ ਅੱਲਾ ਪਾਕ ਖੈਰ ਕਰੇ ਬਕੌਲ ਤੁਸੀਂ ਦੱਸ ਰਹੇ ਹੋ ਕਿ ਅਜੇ 15 ਦਿਨ ਭਾਈ ਮਨਜ਼ੂਰ ਕਲੀਅਰ ਪਏ ਆ ਲੱਗੀ ਸਮਝ ਜੀ ਤੇ ਕੋਈ ਖੁਦਾ ਨਾ ਖਾਸ ਤੌਰ ਗਰਮੀ ਦਾ ਮੌਸਮ ਹੈ ਕੋਈ 2-4 ਦਿਨ ਦਾ ਹੋ ਸਕਦਾ ਲੱਗੀ ਸਮਝ ਯਾ ਸਫਰ ਚ ਇੱਕ ਅੱਧੇ ਦਿਨ ਦਾ ਫਰਕ ਬਿਲਕੁਲ ਪੈ ਜਾਂਦਾ ਹੁਣ ਤਿਆਰ ਨਹੀਂ ਬਣ ਕੇ ਖੜੀ ਤੇ ਭਾਈ ਮਨਜ਼ੂਰ ਫਿਰ ਗੱਲਾਂ ਕਰੋ ਗੱਲਾਂ ਕਰਨ ਨੂੰ ਸਾਰੇ ਹੀ ਕਰਦੇ ਆ ਲੱਗੀ ਸਮਝ ਜਾਨਵਰ ਵਿਖਾਵਾਂਗੇ ਮੇਰੇ ਵਿਕਣ ਜਾਂ ਨਾ ਵਿਕਣ ਉਹ ਨਸੀਬ ਦੀ ਗੱਲ ਜਿੱਥੇ ਜਿੱਥੇ ਨਸੀਬ ਹੋਣੇ ਜਾਣੇ ਉੱਥੇ ਠੀਕ ਹੋ ਗਿਆ ਬਿਲਕੁਲ ਜੀ ਬਕਾਇਆ ਅਲਹਮਦੁਲਿਲਾ ਮੱਝ ਕੋਈ ਨਹੀਂ ਗੀ ਪੂਰਾ ਹਾਥੀ ਨਾ ਹੋਵੇ ਤੇ ਫਿਰ ਭਾਈ ਮਨਜ਼ੂਰ ਗੱਲ ਮਾਸ਼ਾਅੱਲਾ ਅੱਲਾ ਪਾਕ ਖੈਰ ਸਲਾਮਤ ਵਕਤ ਲਾਵੇ ਖੈਰ ਸਲਾਮਤ ਜਿਹੜੇ ਦੋਸਤਾਂ ਕੋਲ ਜਾਂਦੀਆਂ ਨੇ ਉਹਨਾਂ ਦੇ ਨਸੀਬ ਵਿੱਚ ਕਰੇ ਜੀ ਅਲਹਮਦੁਲਿਲਾ ਪਿਛਲੀ ਮੱਝਾਂ ਆਈਆਂ ਸੀਗੀਆਂ ਇੱਕ 2 ਘੰਟੇ 'ਚ ਮੱਝਾਂ ਅਲਹਮਦੁਲਿਲਾ ਆਪ ਸੇਲ ਕੀਤੀਆਂ ਸਹੀ ਹੋ ਗਿਆ ਜੀ ਤੇ ਬਕਾਇਆ ਮੱਝ ਨੂੰ ਮਾਸ਼ਾਅੱਲਾ ਕੱਦ ਤੇ ਕਾਟ ਤੇ ਵਜੂਦ ਮੱਝ ਨੂੰ ਐਡੀ ਵੱਡੀ ਮੱਝ ਹੋ ਕੇ ਮੱਝ ਨੂੰ ਸਿੰਗੀ ਕਿਸ ਤਰ੍ਹਾਂ ਲੱਗੀ ਤੇ ਅੱਖਾਂ ਚਮਕਦੀਆਂ ਬਲਬਾਂ ਸਹੀ ਹੋ ਗਿਆ ਜੀ ਪੂਰਾ ਨੀਲੀ ਦਾ ਬ੍ਰਾਂਡ ਬਟ ਮਗਰ ਹਵਾਨੇ ਦੇ ਬਟਨ ਲੱਗੇ ਹੋਏ ਸੋਹਣੀ ਸਿੰਗੀ ਲੱਗੀ ਹੋਈ ਝੋਟੀ ਨੂੰ ਚੰਗਾ ਵਜੂਦ ਜੀ ਖੁੱਲੇ ਕਰਕੇ ਟੁਰਾਂ ਦਿਓ ਜੀ ਅੱਛਾ ਅੱਲਾ ਪਾਕ ਖੈਰ ਕਰੇ ਪਿਛਲੇ ਸੂਏ ਦਾ ਕੀ ਇਹਦਾ ਦੁੱਧ ਦਾ ਰਿਕਾਰਡ ਆ ਤੇ ਹੁਣ ਕੀ ਉਮੀਦ ਹੈ ਰਿਕਾਰਡ ਜਿਹੜਾ ਰਿਹਾ ਨਾ ਜੀ 17-18 ਸਿਰ ਮਾਈ ਝੋਟੀ ਤੋਂ ਦਿੰਦੀ ਰਹੀ ਮਾਸ਼ਾਅੱਲਾ ਹੁਣ ਅੱਲਾ ਪਾਕ ਖੈਰ ਕਰੇ 18-20 ਕਿਲੋ ਦੇ ਲਗਭਗ ਇਨਸ਼ਾਅੱਲਾ ਕਰੇ ਮਨਜ਼ੂਰ 20 ਕਿਲੋ ਦੀ ਮੇਰੀ ਗਾਰੰਟੀ ਹੋਏਗੀ ਲੱਗੀ ਸਮਝ ਜੀ ਸਹੀ ਹੋ ਗਿਆ ਤੇ ਬਕਾਇਆ ਅੱਗੇ ਨਸੀਬ ਦੀ ਗੱਲ ਥਣਾ ਦੀ ਸਾਫ ਹੈ ਜੀ ਥਣਾ ਦੀ ਅਲਹਮਦੁਲਿਲਾ ਸਾਫ ਬਕਾਇਆ ਮਾਈ ਤੇ ਭਾਈ ਮਨਜ਼ੂਰ ਮੂੰਹ ਤੇ ਪੈਂਦਾ ਮਾਸ਼ਾਅੱਲਾ ਜੀ ਜੇ ਮਾਈ ਤੇ ਮੂੰਹ ਤੇ 20 ਜਾਂ 18 ਨਹੀਂ ਪੈਂਦਾ ਤੇ ਫਿਰ ਭਰਾ ਖੁਦ ਹੀ ਫੈਸਲਾ ਕਰਨਾ ਜੇ ਇਹਨਾਂ ਦੇ ਮੂੰਹ ਤੇ ਵੀ ਨਹੀਂ ਪੈਣਾ ਤੇ ਫਿਰ ਪੈਣਾ ਕਿਹੜੀ ਦੇ ਮੂੰਹ ਤੇ ਆ ਚਲੋ ਅੱਲਾ ਪਾਕ ਖੈਰ ਕਰੇ ਬਕਾਇਆ ਮਾਈ ਨੂੰ ਭਾਈ ਮਨਜ਼ੂਰ ਇਹ ਵਿਖਾ ਮਾਈ 12 ਦਿਨ ਕੱਢਦੀ 13 ਦਿਨ ਕੱਢਦੀ ਮਾਈ ਥੱਬੇ ਜੇ ਲਾ ਕੇ ਮਾਸ਼ਾਅੱਲਾ ਟੁਰੀ ਮਦੀ ਆ ਥਣਾ ਦੀ ਸਾਫ ਹੈ ਜੀ ਥਣਾ ਦੀ ਭਾਈ ਮਨਜ਼ੂਰ ਸਾਫ ਸੁਥਰੀ ਛੱਟਾ ਫਾਰ ਗਿਲਟੀ ਮਰੋੜੀ ਚਵਾਪ ਸਮਾਰ ਚੀਜ਼ ਦੀ ਗਰੰਟੀ ਮਨਜ਼ੂਰ ਸਾਫ ਕਲੀਅਰ ਬੋਲੋ ਜੀ ਕੀਮਤ ਹੈ ਦੇ ਕੀਮਤ ਭਾਈ ਮਨਜ਼ੂਰ ਕਰ ਲਓ ਨਾ ਜੀ ਮਾਈ ਦੀ 5 ਲੱਖ ਵੀ ਕਰ ਰਹੇ ਕੀਮਤ ਕੋਈ ਨਹੀਂ ਮਾਈ ਨੂੰ ਜੀ ਮੱਝ ਆ ਲੇਕਿਨ ਆਪਾਂ ਲੈਣ ਦੇਣ ਵਾਲੀ ਗੱਲ ਰੁਪਏ 3,70,000 ਜਿਹੜਾ ਲੈ ਲੈਣਾ 3,70,000 ਰੁਪਇਆ ਦੀਦ ਜਾ ਕਰਕੇ ਦੋਸਤਾਂ ਵਾਸਤੇ ਪਿਆਰ ਮੁਹੱਬਤ ਕਰਕੇ ਇੱਕ ਹੀ ਗੱਲ ਦੱਸੋ ਅੱਲਾ ਦੇ ਕੋਲ ਕੀਮਤ ਕੋਈ ਨਹੀਂ ਲੱਗੀ ਸਮਝ ਜੀ ਜਿਵੇਂ ਦੀ ਬਾਜੇ ਕੀਮਤ ਕੋਈ ਨਹੀਂ ਚਲੋ ਕੋ ਫਾਈਨਲ ਜੀ ਪਿਆਰ ਮੁਹੱਬਤ ਕਰਕੇ 3,65,000 ਰੁਪਇਆ ਮਜ਼ੀਦ ਆਇਆ ਦੋਸਤਾਂ ਦੇ ਨਾਲ ਮਾੜੀ ਮੋਟੀ 1,000 ਤੇ ਭਾਈ ਮਨਜ਼ੂਰ ਹੋ ਜੀ ਲੈ ਆ ਕੇ ਜਾਨਵਰ ਜੀ ਅੱਗੇ ਦੂਜੇ ਨੰਬਰ ਤੇ ਜਾਨਵਰ ਦਿਖਾ ਰਹੇ ਜੀ ਮਦਰ ਭਾਈ ਦੱਸੋ ਮਨਜ਼ੂਰ ਦੂਸਰੇ ਨੰਬਰ ਤੇ ਝੋਟੀ ਨੇ ਪਹਿਲਾ ਸੂਆ ਸੋਨਾ ਠੀਕ ਹੋ ਗਿਆ ਉਮਰ ਚੜ ਕੇ ਝੋਟੀ ਲੱਗੀ ਪਹਿਲੀ ਦੂਜੇ ਦੇ ਵਿੱਚ ਲੱਗੀ ਸਮਝ ਜੀ ਝੋਟੀ ਦੇ ਦਿਨ ਕੱਢਦੀ ਹੈ ਵੀ 15 ਬੋਲੋ ਜੀ ਕੀਮਤ ਹੈ ਦੇ ਕੀਮਤ ਭਾਈ ਮਨਜ਼ੂਰ ਜਿਹੜੀ ਲੈ ਲੈਣੀ ਆ ਨਾ ਬਿਲਕੁਲ ਮਕਬੂਲ ਜੀ ਜੀ ਰੁਪਇਆ 2,95,000 ਰੁਪਇਆ
295,000 ਪਹਿਲਾਂ ਜੋਟੀ ਸੂਣ ਵਾਲੀ ਮਾਸ਼ਾਅੱਲਾ ਚੰਗੀ ਕੱਦ ਬੁੱਤ ਤੇ ਵਜੂਦ ਵਾਲੀ ਤੇ ਮੂੰਹ ਮੱਥੇ ਵਾਲੀ ਕੀਮਤ ਕੋਈ ਨਹੀਂ ਲਾਈ ਯਕੀਨ ਕਰੋ ਅੱਜ ਚਲੋ ਕੋ ਮਜ਼ੀਦ ਪਿਆਰ ਮੁਹੱਬਤ ਕਰਕੇ ਇੱਕ ਹੀ ਗੱਲ ਦੱਸਾਂ ਰੁਪਿਆ 5 ਛੱਡ ਕੇ 290 ਦੀ ਭਰਾਵਾਂ ਨੂੰ ਫਾਈਨਲ ਦੇ ਛੱਡਣੀ 290,000 ਦੇ ਮਜ਼ੀਦ ਆਇਆ ਦੋਸਤਾਂ ਦੇ ਨਾਲ ਗੁਬਾਰੀ ਮੋਟੀ ਭਾਈ ਮਨਜ਼ੂਰ ਹੋ ਗਈ ਕੋਈ ਬਾੜੀ ਮੋਟੀ ਹੋਰ ਕੋ ਗੁੰਜਾਇਸ਼ ਕੋ ਕਰ ਛੱਡੋ ਜਾਂ 2000 ਰੁਪਿਆ ਭਾਈ ਮਨਜ਼ੂਰ ਹੋ ਛੱਡਿਆ ਬਗੈ ਕੀਮਤ ਤੁਹਾਡੇ ਨੂੰ ਕੀ ਹੈ ਲਦੇ ਹੁਕਮਣਾ ਚਲੋ ਮਜ਼ੀਦ ਇਨਸ਼ਾਅੱਲਾ ਆਇਆ ਦੋਸਤਾਂ ਨਾਲ ਹੋ ਜਾਏਗੀ ਠੀਕ ਹੈ ਲਿਆਓ ਕੇ ਜਾਨਵਰ ਜੀ ਅੱਗੇ ਤੀਸਰੇ ਨੰਬਰ ਤੇ ਜਾਨਵਰ ਦਿਖਾ ਰਹੇ ਜੀ ਭਾਈ ਮਨਜ਼ੂਰ ਤੀਸਰੇ ਨੰਬਰ ਤੇ ਇਹ ਅੱਜ ਤਸੱਲੀਆਂ ਕਰਾ ਦਿਓ ਕਿ ਅੱਜ ਸਾਲਾਂ ਦੇ ਰਿਕਾਰਡ ਤੋੜ ਛੱਡੇ ਜਾਂ ਨਹੀਂ ਤੋੜ ਛੱਡੇ ਮਾਸ਼ਾਅੱਲਾ ਜੀ ਅੱਲਾ ਪਾਕ ਖੈਰ ਕਰੇ ਆਪਦੇ ਮੁੰਡੇ ਵਾਲੇ ਵੀ ਕੈਮਰਾ ਮਾਰਨਾ ਨਾ ਮਾਂਝ ਵਾਲੇ ਵੀ ਮਾਰਨਾ ਗੱਲਾਂ ਨਾ ਨਹੀਂ ਹਕੀਕਤ ਵਿਖਾਣਾ ਹੈ ਜੇ ਵਾਕਿਆ ਛੂਰ ਦੇ ਸਿਰ ਤੋਂ ਮਾਂਝ ਉੱਚੀ ਨਾ ਹੋਵੇ ਮਾਂਝ ਭਾਈ ਮਨਜ਼ੂਰ ਕਰਦੀ 20 ਤੋਂ 22 ਡੰਗ ਅਜਾ ਦਿਨ ਮਾਸ਼ਾਅੱਲਾ ਜੇ ਹੁਣ ਲੇਵਾ ਬਣਾਉਣਾ ਸ਼ੁਰੂ ਕੀਤਾ ਬਕਾ ਮਾਂ ਨੂੰ ਮਾਸ਼ਾਅੱਲਾ ਥਾਣ ਵਿਖਾ ਦੋ ਭਰਾ ਸਾਰੇ ਭਾਈ ਮਨਜ਼ੂਰ ਵਿਖਾਉਂਦੇ ਆ ਮੈਂ ਅਗਲੇ ਨੇ ਵੀ ਦੱਸਿਆ ਕਿ ਮੈਂ ਲਿਆ ਸਾ ਦੋ ਤੇ ਪਰ ਲਿਆ ਸਾ ਉਹ ਜਿਹੜੇ ਗੁੰਜਣ ਮਾਸ਼ਾਅੱਲਾ ਚੀਜ਼ਾਂ ਹੋਣ ਨਾ ਤੇ ਇੱਕ ਵੀ ਕਾਫੀ ਹੈ ਤੇ ਜੇ ਕਬਾੜੇ ਹੋਣ ਤਾਂ ਭਾਵੇਂ 20-20 ਵਿਖਾ ਛੱਡੋ ਤੇ ਭਾਵੇਂ 30-30 ਜਾਨਵਰ ਵਿਖਾਇਆ ਹੋਵੇ ਅਗਲੇ ਦੋਸਤ ਦੇ ਬੂਹੇ ਤੇ 22 ਡੰਗ ਮੈਂ ਕੱਢਦੀ ਲੱਗੀ ਸਮਝ ਤੇ ਜੇ ਮਾਜਰਾ ਤੇ ਗੋਣਾ ਸਾਦਾ ਡੋੜਾ ਨਾ ਪਟਿਆ ਹੋਵੇ ਤੇ ਫਿਰ ਗੱਲ ਕਰਿਓ ਇੱਕ ਤੋਂ ਦੂਜੇ ਜ਼ਿਲ੍ਹੇ 'ਚ ਜਾਨਵਰ ਜਾਂਦਾ ਹੈ ਤੇ ਜਾਨਵਰ ਜਾਇਆ ਦੋਸਤ ਉੱਥੋਂ ਆਲੇ ਦੁਆਲੇ ਆਂਢੀ ਗਵਾਂਢੀ ਪੁੱਛਣ ਕਿ ਯਾਰ ਕਿੱਥੋਂ ਜਾਨਵਰ ਕਿਹੜੇ ਚੈਨਲ ਤੋਂ ਕਿਹੜੇ ਇਲਾਕੇ ਜੋ ਇਲਾਕੇ ਦੀ ਵੀ ਇੱਜ਼ਤ ਹੈ ਮਜ਼ਰ ਭਾਈ ਸ਼ੱਕ ਕੋਈ ਨਹੀਂ ਅਜੇ ਅੱਜ ਕੋਈ ਸ਼ੱਕ ਹੋਵੇ ਨਾ ਜੀ ਅਲਹਮਦੁਲਿਲਾ ਮੇਰੇ ਕੋਲ ਭਰਾ ਰਾਬਤਾ ਕਰ ਲਿਆ ਅੱਜ ਸ਼ੱਕ ਵਾਲੀਆਂ ਗੱਲਾਂ ਮੈਂ ਕੋਈ ਛੱਡੀਆਂ ਮੱਝ 'ਚ ਮਾਸ਼ਾਅੱਲਾ ਜੀ ਮੱਝ ਦੇ 'ਚ ਕਮੀ ਕੋਈ ਨਹੀਂ ਅੱਲਾ ਪਾਕ ਖੈਰ ਕਰੇ ਤੇ ਪੂਰਾ ਜਿਵੇਂ ਆਂਦੇ ਨਾ ਇੱਕ ਸ਼ਾਨ ਹੈ ਡੇਰੇ ਦੀ ਤੇ ਮੰਡੀਆਂ ਦੇ ਵਿੱਚ ਇਹੋ ਜਿਹੇ ਮੰਡੀਆਂ ਦੇ ਵਿੱਚ ਇਹੋ ਜਿਹੀਆਂ ਮੱਝਾਂ ਦੇ ਮਗਰ ਬੰਦੇ ਸਿਰਫ ਲੈਣਾ ਦੇਣਾ ਨਸੀਬ ਸ਼ੌਕ ਨਾਲ ਵੇਖਣ ਤੁਰੇ ਹੁੰਦੇ ਆ ਤੇ ਅੱਲਾ ਪਾਕ ਖੈਰ ਕਰੇ ਦੂਜਾ ਵਾਰਾ ਸੁਣਾ ਜੀ ਦੂਜਾ ਵਾਰਾ ਭਾਈ ਐ ਦੋਸਤਾਂ ਦੇ ਸਾਹਮਣੇ ਜੇ ਬਿਲਕੁਲ ਐ ਲੇਵਾ ਸ਼ੇਵਾ ਕੋਈ ਸ਼ੈ ਨਹੀਂ ਬਣਾਈ ਐ ਵੇਖਣ ਦੋਸਤ ਭਾਈ ਭਾਈ ਤੇਰੀ ਨਾਲ ਭਾਈ ਮਨਜ਼ੂਰ ਕੱਢ ਅਜੇ ਆ ਬਿਲਕੁਲ ਸਮਝ ਲਓ ਮੱਝ ਨੂੰ ਥੱਲੋਂ ਪਤਾ ਹੀ ਕੋਈ ਨਹੀਂ ਐ ਤੇ ਦਿਨ ਅੱਲਾ ਖੈਰ ਕਰੇ ਉਮੀਦ ਐ 20 ਤੋਂ 25 ਇਨਸ਼ਾਅੱਲਾ ਜ਼ਰੂਰ ਲੈ ਆ ਜਾਸੀ ਤੇ ਵੇਲ ਤੇ ਮੱਝ ਨੂੰ ਸੋਹਣ ਸੁਣਾ ਕੇ ਵਿਖਾ ਛੱਡੋ ਤੇ ਜੇ ਵਾਕਿਆ ਮੱਝ ਨੂੰ ਸੋਹਣ ਸੁਣਾ ਕੇ ਜੇ ਕੱਦ ਕਿਸੇ ਪਾਸੇ ਮੱਝ ਛੁੜਕੀ ਹੋਈ ਐ ਤੇ ਮੋੜ ਗੱਲ ਕਰੋ ਮਾਸ਼ਾਅੱਲਾ ਜੀ ਤੇ ਕੀ ਕੋ ਪਹਿਲਾਂ ਦਾ ਰਿਕਾਰਡ ਇਹਦਾ ਰਿਹਾ ਜੀ ਨਾ ਭਾਈ ਮਨਜ਼ੂਰ 18-19 ਸਿਰ ਛੋਟੀ ਦੀ ਦੁੱਧ ਦਿੱਤਾ ਹੈ ਮਾਸ਼ਾਅੱਲਾ ਤੇ ਹੁਣ ਅੱਲਾ ਪਾਕ ਖੈਰ ਕਰੇ ਅੱਲਾ ਦੇ ਹੁਕਮ ਨਾਲ ਇਹ ਤੁਸੀਂ ਖੁਦ ਹੀ ਵੇਖ ਲਓ ਜੇ ਭਰਾ ਵੇਖ ਲੈਣ ਤੇ ਮੇਰੇ ਦੱਸਣਾ ਨਹੀਂ ਮੈਂ ਵੀ ਦੱਸ ਜਾਵਾਂ ਜੇ 25 ਸਿਰ ਦੇਗੀ ਜਾਂ 30 ਸਿਰ ਦੇਗੀ ਇਹ ਖੁਦ ਹੀ ਮਾਝ ਦੇ ਲੋ ਕਿ ਮਾਝ ਕਿੰਨੇ ਮਾਝ ਦੇ ਮੂੰਹ ਤੇ ਪੈਂਦਾ ਅੱਲਾ ਮੇਰੇ ਦੇ ਹੁਕਮ ਨਾਲ ਦੋਸਤ ਮਿਹਨਤ ਕਰਨ ਤੇ 24-25 ਸਿਰ ਇਹਨੂੰ ਕੀ ਆਖਦਾ ਕੁਝ ਵੀ ਭਾਈ ਮਨਜ਼ੂਰ ਨਹੀਂ ਆਖਦਾ ਜੇ ਹੁਣ ਜਾ ਕੇ ਸੁੱਕੀ ਤੂੜੀ ਤੇ ਚਾ ਬੰਨਣਾ ਤੇ ਆਖੇ ਜੇ ਸਾਨੂੰ 25 ਸਿਰ ਦੇਵੇ ਇਸ 25 ਸਿਰ ਕੋਈ ਨਹੀਂ ਦੇਣਾ ਇਹ ਹੱਥ ਹੀ ਅੱਲਾ ਦੇ ਹੁਕਮ ਨਾਲ ਤਾਂ ਦੁੱਧ ਦੀ ਨਹਿਰ ਹੈ ਅੱਗੇ ਨਸੀਬ ਦੀਆਂ ਗੱਲਾਂ ਜੀ ਬੋਲੋ ਕੀਮਤ ਕੀਮਤ ਭਾਈ ਮਨਜ਼ੂਰ ਮੈਂ ਕਾਇ ਨਹੀਂ ਕਰਨੀ ਮਾਝ ਕੱਚੀ ਆ ਲੇਕਿਨ ਦੇਸਾ ਉਹਨੂੰ ਹਜ਼ਾਰ ਨਾ ਜੇ ਕਿਸੇ ਹਜ਼ਾਰ ਅੱਲਾ ਦੇ ਅਲਮ ਤੋਂ ਜੇ ਭਰਾ ਹਜ਼ਾਰ ਕਰਦੇ ਕੀਮਤ ਕਰ ਛੱਡਦੇ ਤਾਂ ਜ਼ਿਆਦਾ ਬਿਹਤਰ ਸੀਗੇ ਮੈਂ ਥੋੜਾ ਵਿਖਾ ਛੱਡਣਾ ਵੇਖ ਰਿਹਾ ਦੋਸਤ ਦੇਖ ਰਿਹਾ ਦੋ ਸ਼ੌਕ ਨਾਲ ਤੇ ਭਰਾ ਸਾਰੇ ਵਿਖਾਉਂਦੇ ਹੋ ਸਣ ਮੈਂ ਨਾ ਚੰਗੀਆਂ ਵਿਖਾਸੇ ਹੋਣ ਮੈਂ ਨੂੰ ਪੁੱਠਾ ਇੱਕ ਅੱਡੀ ਦੀ ਮਾਝ ਮਾਲਕ ਆ ਮੈਂ ਦੂਜੇ ਲੋਕ ਮੈਂ ਨੂੰ ਸਿੰਘੀ ਕਿਸ ਤਰ੍ਹਾਂ ਭਾਈ ਮਨਜ਼ੂਰ ਲੇਕੀ ਕਾਲੀ ਕੱਠ ਵਜ ਮਾਸ਼ਾਅੱਲਾ ਜੀ ਅੱਲਾ ਪਾਕ ਖੈਰ ਕਰੇ ਗੱਲਾਂ ਖੈਰ ਦੀਆਂ ਤੇ ਚੀਜ਼ ਏ ਅੱਲਾ ਮੈਂ ਤੇ ਹੁਕਮ ਨਾਲ ਇੱਕ ਵਾਰੀ ਗੂੰਜੇਗੀ ਜਿਹੜੇ ਵੀ ਜ਼ਿਲ੍ਹੇ 'ਚ ਗਈ ਨਾ ਗੂੰਜੇਗੀ ਕਿ ਵਾਕਈ ਕਿਸੇ ਜ਼ਿਲ੍ਹੇ ਦੇ ਵਿੱਚੋਂ ਜਾਨਵਰ ਆਇਆ ਹੈ ਜੀ ਹਾਂ ਤੇ ਬਾਕੀ ਥਣਾ ਸ਼ਣਾ ਦੀ ਕਲੀਅਰ ਹੈ ਉਹ ਅਲਹਮਦੁਲਿਲਾ ਭਾਈ ਮਨਜ਼ੂਰ ਕਲੀਅਰ ਆ ਚੁਆਪ ਅਸਮਾ ਛੱਟਾ ਫਾਰ ਕਿਲਦੀ ਬਰੋੜੀ ਹਰ ਪਾਸ ਸ਼ੱਕ ਹੀ ਕੋਈ ਨਹੀਂ ਅਲਹਮਦੁਲਿਲਾ ਗਾਰੰਟੀ ਥਣਾ ਦੀ ਇਨਸ਼ਾਅੱਲਾ ਗਾਰੰਟੀ ਹੋਏਗੀ ਸਹੀ ਹੋ ਗਿਆ ਜੀ ਬਾਕੀ ਮਾਸ਼ਾਅੱਲਾ ਦੋਸਤ ਮੈਂ ਤਾਂ ਨਾ ਕੋ ਜ਼ਿਆਦਾ ਦੋਸਤ ਆ ਕੇ ਉੱਤੇ ਆ ਕੇ ਮੱਝ ਨੂੰ ਵੇਖਣ ਤੇ ਸ਼ੌਕ ਨਾਲ ਚੜਦਾ ਪਿਆ ਨਾ ਉੱਤੇ ਆਉਣ ਮਾਲ ਦੇ ਉੱਤੇ ਆ ਕੇ ਮਾਲ ਵੇਖਣ ਮੋੜ ਮਾਲ ਵੀ ਸੀ ਸਹੀ ਹੋ ਗਿਆ ਤੇ ਕੀਮਤ ਦੋਸਤਾਂ ਨਾਲ ਪਿਆਰ ਮੁਹੱਬਤ ਵਾਲੀ ਕਰਨੀ ਜੇ ਅੱਲਾ ਦੇ ਆਪਣਾ ਭਾਈ ਮਨਜ਼ੂਰ ਟੁੱਟ ਜਾਂਦੇ ਨੇ ਮੋਰ ਨਹੀਂ ਟੁੱਟਦੀ ਆ ਭਾਈ ਮਨਜ਼ੂਰ ਕੋ ਪਤਾ ਹੈ ਜ਼ਿੰਦਗੀ ਦਾ ਪਤਾ ਨਹੀਂ ਕਿਹੜੇ ਮੋੜ ਤੇ ਖਤਮ ਹੋ ਜਾਣੀ ਜਿਹੜੀ ਦੋ ਗੱਲਾਂ ਜਾਂ ਦੋ ਡੰਗਰ ਵਹਾੜੀਆਂ ਭਰਾਵਾਂ ਨੂੰ ਉਹ ਵੀ ਬਚਣੇ ਆ ਹੋਰ ਕੋਈ ਨਹੀਂ ਬਚਣੇ ਐਵੇਂ ਗੱਲ ਨਹੀਂ ਬਣੀ ਹੋ ਕਿ ਆਪਣੀ ਮਾਝ ਦਾ ਦੁੱਧ ਬੰਦਾ ਸੱਤ ਕੋ ਤੇ ਕਿਤੇ 100 ਕੋ ਤੇ ਸਰ ਪੀ ਲੈਂਦਾ ਹੈਗਾ ਜੇ ਅਗਰ ਚੰਗੀ ਸ਼ਾਹ ਦਿੱਤੀ ਹੋਵੇ ਨਾ ਤੇ ਸਾਲਾਂ ਸਾਲ ਯਾਦ ਰਹਿੰਦੀ ਹੈ ਬੰਦੇ ਹੀ
ਪਾਕਿਸਤਾਨ ਦੇ ਕਿਸੇ ਕੋਨੇ ਦੇ ਵਿਭਾਗ ਚ ਜੇ ਕਿਸੇ ਪਾਸੋਂ ਅਲੰਬ ਆ ਜਾਵੇ ਨਾ ਤੇ ਕੰਮ ਹੀ ਛੱਡ ਦੇ ਸਾ, ਕੰਮ ਕਰਨ ਦਾ ਕੀ ਫਾਇਦਾ ਜੇ ਸ਼ਾਹੀ ਵੱਲ ਦੇ ਕੋਲ ਜੀ ਸ਼ਾਹ ਭਰਾ ਤਸੱਲੀ ਕਰਨ, ਮੈਂ ਇਹਨੂੰ ਪੁੱਠਾ ਲੱਗਾ ਹੋਇਆ 20-20 ਲੱਖ ਮੈਂ ਜਿੰਨਾ। ਚਲੋ ਅੱਲਾ ਪਾ ਖੈਰ ਕਰੇ, ਅੱਲਾ ਨਸੀਬ ਵਿੱਚ ਕਰੇ ਜਿਹੜੇ ਕਿਲੇ ਤੇ ਕਿਹੜੇ ਜਿਹੜੇ ਡੇਰੇ ਤੇ ਜਾਂ ਜਿਹੜੇ ਇਲਾਕੇ ਜਾਂਦੇ, ਅੱਲਾ ਮੇਰੇ ਦੇ ਹੁਕਮ ਨਾਲ ਇੱਕ ਵਾਰੀ ਉਹਦੀ ਵੀ ਇੱਜ਼ਤ ਬਣਾਸੀ ਤੇ ਚੈਨਲ ਦੀ ਵੀ ਤੇ ਆਪਣੀ ਵੀ ਇੱਜ਼ਤ ਬਣਾਸੀ ਇਨਸ਼ਾਅੱਲਾ। ਅੱਲਾ ਪਾ ਖੈਰ ਕਰੇ, ਪੂਰਾ ਹੱਥ ਹੀ ਹੈ, ਚੰਗੀ ਸਾਂਭ ਵੀ ਬਾਲੀ ਹੋਈ ਮਾਸ਼ਾਅੱਲਾ ਮੱਝ। ਉਸ ਤੋਂ ਬਾਅਦ ਜੀ ਆ ਬੱਕਰਾ ਜਿਹੜਾ ਦੋਸਤ ਮਾਸ਼ਾਅੱਲਾ ਕੁਰਬਾਨੀ ਵਾਸਤੇ ਦੁੰਦਾ ਤੇ ਜਿਹੜਾ ਦੋਸਤ ਸ਼ੌਕ ਰੱਖਦਾ ਇਹਦੇ ਨਾਲ ਦੇ ਮਾਸ਼ਾਅੱਲਾ ਗੱਲੇ ਨੇ ਦੂਸਰਾ ਡੇਰਾ ਇਸਮਾਇਲ ਖਾਨ, ਦੋਂਦੇ ਬੱਕਰੇ ਮਾਸ਼ਾਅੱਲਾ ਇੱਕ ਦੂਸਰੇ ਤੋਂ ਸੋਹਣੇ ਤੇ ਇਹ ਜੀ ਦੋਸਤਾਂ ਦੇ ਸਾਹਮਣੇ ਜੀ ਸ਼ੌਕ ਵਾਲਾ ਸੋਹਣਾ ਰੰਗ ਰੂਪ ਵਾਲਾ ਬੱਕਰਾ ਤਾਂ ਮੋਟਾ ਸੌਖਾ। ਕੀ ਕੋ ਕੀਮਾ ਸ਼ੀਮਾ ਤੇ ਦੀ ਆ ਜਿਹੜਾ ਕੋਈ ਦੋਸਤ ਨੂੰ ਸਮਝ ਆਉਂਦਾ ਪਸੰਦ ਆਉਂਦਾ ਰਾਬਤਾ ਕਰ ਸਕਦਾ ਜੀ। ਅਗਲੀ ਵੀਡੀਓ ਤੱਕ ਦੇਵੋ ਇਜਾਜ਼ਤ, ਅੱਲਾ ਹਾਫਿਜ਼।